हाँ जी, सत श्री अकाल सारिआं नूं। की हाल है कैमाई से अज दिखाने के पहला दिन सूँ पता सी जी अज जो मिल्क के रेटा के वास्ते अपना धरना लगना से जोड़े पहल भी सूँ पता ही है भी जोड़े रेट कह के इन्होंने सरकार ने नहीं दिता तो एक आप इन्हों सरकार अखा खोलन वास्ते एक भीडियो बना रहे हैं क्योंकि कहें होंगे भी ये दबते नहीं जिते भी जा बड़ा है ना ये दबा जाते हैं तो कह सकते हैं भी कौम भी यह जी आम भी इदा दी है ना तो जोड़ा सारा धंधा है क्योंकि उही जिमीदार है उही सारा खेती के नाल नाल सहायक धंधे है डेयरी फार्मर है तो इतने जोड़े साढ़े सारे भरा इन्होंने तो हम जो पक्के डेरे ला ले तो वो तो वह आप कहने भी सारे भरा चल देख करके आप शेयर करते हैं नाल तुम भी साथ दो वो तो वो देख सकते हैं ये साढ़े पिंड के गवंढ़ी है कंडा बन्ने तो सारे भरा तो जमा घर वाला इन्होंने माहौल बनाया वीर ने सारे देखो जवान सब तगड़े हुए बैठे आ तो जे आप गल करिए मेन सहूलतों की इनवैटर को फ्रिज को बई कैंपर को अगे जो सू ट्राली के आप दिखा दिए कमरे वाला सैटम बिल्कुल ठीक है जी तो कूलर में फिट किया वा तो लगे वा कूलर तो सारा सुन मैं दिखाने तो होर भी भरावान आप गलबात करते हैं आप पुछते हैं भी की विचार बनाए तो मैं करा भरा दे गल आप पुछते हैं भी की जो अगे वाला प्रोसैस सत श्री अकाल बई की हाल है तो किमें हूँ फिर जो आप मिथ के होना जो अगे वाला प्रोसैस आ भी की करना है हाँ जी माड़ा उची माड़ा बोलियो है ना दुध के रेटा लैके है भाई अपना प्रोसैस तो ठीक है जी रेट अपने जो मंगा पूरे होंगे तो चल बस जो नहीं रेट अपने मंगा पूरे मान सरकार ठीक है जी जो लोड़ते हूँ आप सारा समान लिया इस हिसाब से आप सरकार को दा दिए भी साढ़े पक्के डेरे लग गए अच्छे इतने हाँ पक्के है भाई कूलर फ्रिज सारा और सारी हाँ सारी चीज ही लिया ठीक है जी भी सहूलत सारिया कि पूरा तैयार कर लिया पूरी राशन वगैरह सारा अपने पूरे गद्दे पक्के मोर्चे लाते बस भी दुध का रेट लेके मिलने हैं बाकी भाई एक मैं होर भी दस दें भी कोई जो दुध का रेट है कोई ये आए नहीं भी जो आप कोई मेहनत करते हैं जो आप धक्के लें मगरले साल के जो तुम हम चलोगे गर्मियों के हिसाब न उस हिसाब न रेट है इतनी पैसे घट है अगे आप जोर लाते इन्होंने यह जहाँ एक बार बयान जहाँ दिता जहाँ पता नहीं की कहता जी 20 रुपये लीटर वधाता 20 पैसों की थान से लोग इन्ने ही क्योंकि वो जो ड्राई दिता बंदे ने ठीक है बदना हों अगे 7.5-8 रुपये जोड़ा फैट का रेट जाता है तो आए ती मतलब उ भी 20-30 पैसे घट सगा तो उ 30-35 पैसे मंगते हैं भी जोड़ा दुध है जो जायज रेट है सूँ दौ जूँ दसिया जी अगे भी मैं माड़ा जी नाल चलता चलता सूँ थोड़ी जी होर दिखा दें भी एक तुम यही देख लो है ना भी सैटम जो बनी जाता भी कितों तक है भी जूम करके भी थोड़ा जहा मैं दिखाऊंगा सोनी आ जाए तो भी मैं जूम करके भी दिखाऊंगा भी सारा जो सैटम है चली जाता है क्योंकि भी पुन का कोई मंगते नहीं जोड़ा रेट है रेट जायज मिलना चाहिए 19 रुपये वाली फीड अच्छे 28 रुपये बन लग गई ठीक है बड़ेमिया की जी खल होंगी सी पहला खल आप पता 2900 रुपये 2700 पाते तो मगरले साल के 4-3500 हो गई थी 4000 है जीडिया सरों दिया खल सू पती है सारिया किन्ने 2300 तो ला के 2500 चंकी आँगी सी तो अज मान लो भी जो भी गल कर जाए वह भी 2100-2900 है वह भी हूँ घटी है तो नहीं वो भी मतलब वो है भी हर चीज़ का जोड़ा रेट आ वह बधिया रेट बदना दुख नहीं रेट हर चीज़ में चाहिए जरूरत मुकाबले रेट हर एक चीज़ का बदना चाहिए क्योंकि जे कहने का भाव यह भी जे रे रेट यह बद गया तो जे रेट भी यह बढ़ता चीज़ों का तो अपना फिर दुध है क्यों नहीं बढ़ता दुध में पैदा करने वास्ते 11-12 चीज़ा चाहिए खाने वास्ते मझ को 11-12 चीज़ों का अनाज मिक्स करके सिलके ने मिक्स करके दें उस बाद माड़ा मोटा होर भी खर्चे आते हैं सारे है ना कोई बीमार ठमार इदा के सारे खर्चे आई जाते रहेंगे भी उन्होंने जो पैदा करने वास्ते दूजिया चीज़ा इन इन्ने रेट बढ़ सकते हैं तो भी जो आप दुध भी वह रेट क्यों नहीं बढ़ सकता तो इस बेस से दो गल डॉक्टर जगजीत नाल भी करते हैं गग्गू वर्गे सारे वीर तुम्हें पता है भी समय कोई अगे है कोई पिछे है हौली हौली कल तक सारे नहीं कट्ठे हो जाने कहने का भाव कट डॉक्टर छोटे साहब सत श्री अकाल भाई पहला सत श्री अकाल जी तो हूँ तुम मगरों चले हुए हैं तो कि हजे मगर तक है जो ट्रालियां चली जाएंगे बहुत घट है जी 2-2.5 किलोमीटर आ गए होंगे पिछले हाँ भी 2-3 किलोमीटर तक तो लग गया जाम हले पिछे भी आई जाए आई जाए यानी कि यकीन है उ ठीकरी बार्डर बना देंगे बन जूगा जे ना आखे लगे अपने लगना ही पैना गा बिल्कुल जी आए हैं भी चल जो मन दुध का जो सब तो औखा पैदा होंगे और सब तो सस्ता सच तो सस्ता हाँ
ਤੇ ਦੁੱਧ ਨੂੰ ਪੈਦਾ ਕਰਨ ਵਾਲੀਆਂ ਜਿੰਨੀਆਂ ਵੀ ਚੀਜ਼ਾਂ ਜੀ ਮੈਂ ਅੱਗੇ ਦੱਸ ਕੇ ਡਾਕਟਰ ਸਾਹਿਬ ਤੇ ਦੁੱਧ ਮਹਿੰਗਾ ਉਹ ਆਪਦੇ ਘਰੇ ਗਾਂ ਰੱਖ ਕੇ ਦੁੱਧ ਪੈਦਾ ਕਰਕੇ ਦੇਖ ਲੈ ਫਿਰ ਹੋ ਸਕਦਾ ਉਹਨੂੰ ਸਸਤਾ ਲੱਗਣ ਲੱਗ ਜਾਵੇ। ਇਹ ਦੇਖੋ ਜੀ ਲਓ ਡਾਕਟਰ ਨੇ ਇੱਕ ਚਹਿਲ ਜਿਹਾ ਹੋਰ ਵੀ ਕਰਤਾ ਵੀ ਜਿਹੜਾ ਬੰਦਾ ਕਹਿੰਦਾ ਦੁੱਧ ਮਹਿੰਗਾ ਉਹ ਇੱਕ ਗਾਂ ਰੱਖੋ ਮੱਝ ਰੱਖੋ ਆਪਦੇ ਘਰੇ ਦੁੱਧ ਪੈਦਾ ਕਰਕੇ ਜਦੋਂ ਪੀਤਾ ਤਾਂ ਤੁਸੀਂ ਉਦੋਂ ਬਾਅਦ ਦੱਸਣਾ ਵੀ ਦੁੱਧ ਤੁਹਾਨੂੰ ਸਸਤਾ ਪਿਆ ਕਿ ਮਹਿੰਗਾ ਪਿਆ। ਹਾਂ ਠੀਕ ਹੈ ਜੀ ਤੇ ਡਾਕਟਰ ਸਾਹਿਬ ਇਹਦੇ ਬਾਰੇ ਕੀ ਕਹਿਣਾ ਚਾਹੀਦਾ ਵੀ ਇਹ ਇਕੱਲੇ ਦੁੱਧ ਵਾਲੇ ਨਾਲ ਕਿਉਂ ਧੱਕਾ ਹੈ? ਇੱਕੋ ਇੱਕ ਕਿੱਤਾ ਪਸ਼ੂਆਂ ਦਾ ਜਿਹਦੇ ਵਿੱਚ ਬੰਦਾ 24 ਘੰਟੇ ਲਿਬੜਿਆ ਰਹਿੰਦਾ। ਹਾਂਜੀ ਠੀਕ ਆ, ਕਦੇ ਉਹ ਸੂਦੀ ਨਹੀਂ, ਕਦੇ ਉਹ ਟਾਈਮ 'ਤੇ ਦੁੱਧ ਨਹੀਂ ਦਿੰਦੀ, ਕਦੇ ਉਹਦੇ ਕੱਖ ਮੁੱਕ ਗਏ, ਕਦੇ ਉਹਦਾ ਦਾਣਾ ਮੁੱਕ ਗਿਆ। 24 ਘੰਟੇ ਬੰਦਾ ਇਸ ਕਿੱਤੇ ਦੇ ਵਿੱਚ ਦੁਖੀ ਰਹਿੰਦਾ, ਪਰ ਦੁਖੀ ਹੋਣ ਦੇ ਬਾਵਜੂਦ ਵੀ ਉਹ ਲੋਕਾਂ ਵਾਸਤੇ ਸ਼ੁੱਧ ਦੁੱਧ ਪੈਦਾ ਕਰਕੇ ਦਿੰਦਾ। ਬਿਲਕੁਲ ਹਾਂ, ਪਰ ਕੁਛ ਕੁ ਲੋਕ ਇਹੋ ਜਿਹੇ ਆ ਜਿਹੜੇ ਡੁਪਲੀਕੇਟ ਦੁੱਧ ਪੈਦਾ ਕਰਦੇ ਆ, ਜਿਨ੍ਹਾਂ 'ਤੇ ਨਾ ਸਰਕਾਰ ਵੱਲੋਂ ਕੋਈ ਨਕੇਲ ਕਸੀ ਗਈ ਆ, ਠੀਕ ਆ, ਨਾ ਕੋਈ ਆਂਢੀ ਗੁਆਂਢੀ ਉਹਦੇ 'ਤੇ ਐਂ ਕਹਿੰਦਾ ਗਾ ਵੀ ਇਹ ਦੁੱਧ ਡੁਪਲੀਕੇਟ ਬਣਾਉਂਦਾ, ਦੱਸਦਾ ਨਹੀਂ, ਕਹਿੰਦਾ ਆਪਾਂ ਕੀ ਲੈਣਾ ਬਣੀ ਜਾਣ ਦੇ। ਅਤੇ ਦੇਖੋ ਜੀ ਹੈ ਨਾ, ਠੀਕ ਆ ਨਾ, ਜਦੋਂ ਆਪਾਂ ਕੀ ਲੈਣੇ ਬਣੀ ਜਾਣ ਦੇ ਤਾਂ ਉਹ ਬਾਜ਼ਾਰ 'ਚੋਂ ਮਠਿਆਈਆਂ ਜ਼ਰੂਰ ਖਾਂਦਾ। ਅਤੇ ਦੇਖ ਲਓ ਹੈ ਨਾ, ਅਤੇ ਜਿਹੜੀਆਂ ਉਹ ਮਠਿਆਈਆਂ ਨੇ ਉਹ ਉਸੇ ਬਣੀ ਜਾਊ ਦੁੱਧ ਦੀਆਂ ਆਉਂਦੀਆਂ ਨੇ। ਬਣੀ ਜਾਊ ਦੁੱਧ ਹੀ ਆਉਂਦੀਆਂ, ਹਾਂ ਬਿਲਕੁਲ। ਸਵਾਦ ਦੀ ਫਰਕ ਆਪਾਂ ਕਰਦਾ ਹੁਣ ਖਵਾ ਬਣਾ ਕੇ ਖਾਂਦੇ ਹਾਂ, ਉਹ ਕੀ ਫਰਕ ਹੈ? ਮੁੱਲ ਵਾਲਾ ਕੀ ਫਰਕ ਹੈ? ਉਹਦੇ ਜਿਹੜੇ ਕੈਮੀਕਲ ਆ ਆਉਣ ਵਾਲੇ ਥੋੜ੍ਹੇ ਟਾਈਮ ਦੇ ਵਿੱਚ ਜਿਹੜੇ ਕੈਂਸਰ ਦੇ ਕੇਸ ਆ ਉਹ ਹੋਰ ਵਧ ਜਾਣੇ। ਡਾਕਟਰ ਸਾਹਿਬ ਇੱਕ ਚੀਜ਼ ਮੈਂ ਤੁਹਾਨੂੰ ਹੋਰ ਸਵਾਲ ਪੁੱਛਦਾ, ਸਾਰੇ ਭਰਾ ਦੇਖਦੇ ਵੀ ਆ, ਵੱਧ ਤੋਂ ਵੱਧ ਸ਼ੇਅਰ ਵੀ ਕਰੋ ਬਾਈ ਇਹ, ਠੀਕ ਆ। ਆਪਾਂ ਆਮ ਦੇਖੋ ਛੋਟੀਆਂ ਛੋਟੀਆਂ ਵਜੇ ਪੱਤਰਕਾਰ ਆਮ ਜਿਹੀਆਂ ਖਬਰਾਂ ਲਾ ਜਾਂਦੇ ਵੀ ਇਕੱਠ ਹੋ ਗਿਆ, ਆਪਾਂ ਉਹਨੂੰ ਵੀ ਸ਼ੇਅਰ ਕਰ ਦਿੰਦੇ ਹਾਂ, ਪਤਾ ਨਹੀਂ ਵੀ ਇਕੱਠ ਦਿਖਾਉਂਦੇ ਆ, ਯਾਨੀ ਕਿ ਉਹ ਤਾਂ ਵੈਸੇ ਆਪਾਂ ਨੂੰ ਚੀਜ਼ਾਂ ਆਪਾਂ ਜਿਹੜੀਆਂ ਗੱਲਾਂ ਕਰਨੀਆਂ ਬੇਸ 'ਤੇ ਵੀ ਜਿਹੜੀਆਂ ਸਰਕਾਰਾਂ ਤੱਕ ਗੱਲਾਂ ਵੀ ਪਹੁੰਚਣ, ਵੀ ਕੋਈ ਨਾ ਕੋਈ ਉਹਨਾਂ ਦਾ ਨੁਮਾਇੰਦਾ ਹੁੰਦਾ, ਕੋਈ ਨਾ ਕੋਈ ਸੁਣੂ, ਤਾਂ ਕਿਸੇ ਦੇ ਕੀ ਆ ਕੋਈ ਚੰਗੀ ਗੱਲ ਦਿਮਾਗ ਦੇ ਵਿੱਚ ਪੈ ਜੇ ਵੀ ਬਾਕੀ ਬਹੁਤ ਔਖਾ। ਡਾਕਟਰ ਸਾਹਿਬ ਇਕੱਲਾ ਮੇਰੇ, ਮੈਂ ਇੱਕ ਕੁਐਸਚਨ ਵੀ ਹੈ ਸਾਨੂੰ ਅਤੇ ਮੈਂ ਮਾੜਾ ਸਵਾਲ ਵੀ ਹੈ ਵੀ ਜਿਹੜਾ ਵੀ ਮੇਰੇ ਮੁਕਾਬਲ ਵੀ ਇਕੱਲਾ ਦੁੱਧ ਦੇ ਰੇਟ ਨਾਲ ਨਹੀਂ ਸਰਨਾ, ਜਿਹੜਾ ਦੁੱਧ ਦਾ ਰੇਟ ਦੇਤਾ ਉਹ ਤਾਂ ਚਲੋ ਮੰਨੀ ਗੱਲ ਵੀ ਲੈਣੀ ਲੈਣਾ ਰੇਟ ਦਾ, ਪਰ ਦੁੱਧ ਦੇ ਉੱਤੇ ਹੋਰ ਤੁਹਾਡੇ ਹਿਸਾਬ ਨਾਲ ਕਿੰਨੇ ਕੁ ਆਪਣੇ ਜਿਹੜੇ ਕੰਮ ਹੈ ਕਰਨ ਵਾਲੇ ਪਏ ਹੈ? ਬਾਈ ਜੀ, ਸਭ ਤੋਂ ਪਹਿਲਾਂ ਤਾਂ ਡੁਪਲੀਕੇਟ ਦੁੱਧ 'ਤੇ ਧਿਆਨ ਦੇਣ ਦੀ ਲੋੜ ਆ, ਜਿਹੜਾ ਹਰੇਕ ਮਰੀਜ਼ ਨੇ ਪੀਣਾ ਗਾ, ਹਰੇਕ ਲੋੜਵੰਦ ਨੇ ਪੀਣਾ ਗਾ। ਇੱਕ ਪਾਸੇ ਉਹਦੀ ਸਿਹਤ ਪਹਿਲਾਂ ਡਾਉਣ ਆ, ਦੂਜੇ ਪਾਸੇ ਉਹ ਡੁਪਲੀਕੇਟ ਦੁੱਧ ਪੀ ਕੇ ਕਰ ਲੈਂਦਾ। ਅੱਜ ਤੋਂ ਜੀ ਇੱਕ ਛੋਟਾ ਜਿਹਾ ਸਵਾਲ ਹੋਰ ਹੈ, ਔਰ ਚਿੱਟਾ ਦੁੱਧ ਆ ਜਿਹੜਾ ਇੱਕ ਨਵਜੰਮੇ ਬੱਚੇ ਨੇ ਵੀ ਪੀਣਾ, ਹਾਂਜੀ, ਔਰ ਬੁੱਢੇ ਨੇ ਵੀ ਪੀਣਾ, ਬੁੱਢੇ ਨੇ, ਠੀਕ ਆ, ਜਿਨ੍ਹਾਂ ਦੀ ਸਿਹਤ ਖਰਾਬ ਆ ਉਹਨਾਂ ਨੇ ਪੀਣਾ। ਔਰ ਜਦੋਂ ਉਹਨਾਂ ਨੂੰ ਡੁਪਲੀਕੇਟ ਦੁੱਧ ਮਿਲਦਾ ਤਾਂ ਮੰਨ ਲਓ ਚਿੱਟੇ ਦੇ ਨਾਲੋਂ ਜ਼ਿਆਦਾ ਘਾਤਕ ਡੁਪਲੀਕੇਟ ਦੁੱਧ ਹੈ, ਹਾਂਜੀ, ਜਿਹੜੇ 'ਚ ਮਰੀਜ਼ ਨੂੰ ਇਹ ਵੀ ਨਹੀਂ ਪਤਾ ਲੱਗਦਾ ਵੀ ਮੈਂ ਡੁਪਲੀਕੇਟ ਦੁੱਧ ਪੀ ਰਿਹਾ ਹਾਂ। ਡਾਕਟਰ ਸਾਹਿਬ ਤੁਹਾਡੀ ਇੱਕ ਗੱਲ ਦੇ ਵਿੱਚ ਹੋਰ ਗੱਲ ਹੈ ਜੀ, ਜ਼ਹਿਰ ਪੀਂਦੇ ਆ ਲੋਕ, ਅਤੇ ਮਗਰਲੇ ਸਾਲ ਨੂੰ 2020 ਦੇ ਵਿੱਚ ਤੁਸੀਂ ਫੀਡ ਕੀ ਰੇਟ ਲੈਂਦੇ ਸੀ ਤੇ ਅੱਜ 21 ਦੇ ਵਿੱਚ 22 ਦੇ ਵਿੱਚ ਕੀ ਰੇਟ ਆ ਤੁਹਾਡਾ? ਦੇਖੋ ਇਹਨੂੰ ਨਹੀਂ ਮੈਂ ਕਹੂੰਗਾ ਫੀਡ ਦੇ ਰੇਟ ਵਧ ਗਏ, ਨਹੀਂ ਨਹੀਂ ਆਈ ਨਹੀਂ, ਉਹ ਵਧਣ ਤੋਂ ਵੱਡੀ ਗੱਲ ਆ, ਠੀਕ ਆ, ਦੁੱਧ ਦੇ ਰੇਟ ਨਹੀਂ ਵਧੇ, ਫੀਡ ਦੇ ਰੇਟ ਵਧ ਗਏ, ਵਧ ਗਏ, ਹਾਂ ਆਈ ਕਹਿੰਦਾ ਵੀ ਦੁੱਧ ਦਾ ਰੇਟ ਕਿਉਂ ਨਹੀਂ ਵਧਦਾ, ਕਾਸਟ ਉਹ ਮਹਿੰਗਾ ਪੈਣ ਲੱਗ ਗਿਆ, ਮਹਿੰਗਾ ਪੈਣ ਲੱਗ ਗਿਆ, ਮਹਿੰਗਾ ਪੈਣ ਲੱਗ ਗਿਆ, ਉਹ ਗੱਲ ਨਾਲ ਤੁਹਾਡੀ ਨਾਲ ਮੈਂ ਸਹਿਮਤ ਹਾਂ, ਪਰ ਦੁੱਧ ਸਸਤਾ, ਜਿਹੜਾ ਸਸਤਾ ਕਹਿੰਦੇ ਵੀ ਸਸਤਾ ਰੱਖੋ ਤਾਂ ਫਾਰਮਰ ਇਹਨੂੰ ਬਹੁਤੀ ਦੇਰ ਪੈਦਾ ਨਹੀਂ ਕਰੂਗਾ ਤੇ ਛੱਡ ਦੇਣਗੇ। ਔਰ ਜਿੰਨਾ ਮੈਂ 20-20 ਘਰਾਂ ਵਾਲੇ ਪਸ਼ੂਆਂ ਦੇ ਜਾਂਦਾ ਸੀ ਜਿਨ੍ਹਾਂ ਦੇ 20-20 ਰੱਖੇ ਦੀ, ਅੱਜ 2-2 ਨੇ ਖੋਲੀ ਤੇ, ਤਾਂ ਹੋ ਸਕਦਾ ਉਹ ਕਹਿੰਦੇ 2-2 ਘਟਾ ਕੇ ਵੀ ਇੱਕ ਕਰ ਦਈਏ, ਆਹ ਵੀ 2-2 ਘਟਾ ਕੇ ਕੀ ਕਰ ਦਈਏ, ਪਸ਼ੂ ਲੋਕਾਂ ਨੇ ਘਟਾ ਤੇ ਦੁੱਧ ਵਧ ਗਿਆ। ਤੇ ਜਿਹੜਾ ਬੰਦਾ 1 ਮਹੀਨੇ ਵਾਲਾ ਉਹਨੂੰ ਵੀ ਮੁੱਲ ਲੈਣੀ ਪਊ 5-4 ਮਹੀਨੇ ਤੇ ਉਹਦੇ ਵੀ ਡੁਪਲੀਕੇਟ ਤਾਂ ਜਾਣੀ ਕਿ ਕਿਤੇ ਨਾ ਕਿਤੇ ਵੜਨ ਚੱਲਿਆ ਘਰਾਂ ਦੇ ਵਿੱਚ ਪਿੰਡਾਂ 'ਚ ਵੀ। ਤਾਂ ਇਹ ਸੀਗੇ ਜੀ ਡਾਕਟਰ ਜਗਜੀਤ ਜੀ, ਛੋਟੀ ਜਿਹੀ ਤੁਹਾਡੇ ਨਾਲ ਗੱਲ ਕਰਵਾਈ ਸੀਗੀ ਵੀ ਵੀਡੀਓ ਲੰਮੀ ਹੋ ਜਾਂਦੀ ਹੈ ਤਾਂ ਵੱਡੀ ਹੋ ਜਾਂਦੀ ਹੈ। ਆਪਾਂ ਪਿੰਡਾਂ ਤੋਂ 70 ਲੀਟਰ ਵੀ ਮੱਝ ਦਾ ਦੁੱਧ ਦਿੰਦੇ ਹਾਂ, ਹਾਂ, ਜੇ ਸ਼ੁੱਧ ਦੁੱਧ ਮਿਲਦਾ ਤਾਂ ਉਹ ਸਸਤਾ, ਮਹਿੰਗਾ ਨਹੀਂ ਹੈਗਾ, ਮਹਿੰਗਾ ਨਹੀਂ, ਹਾਂ ਬਿਲਕੁਲ। ਜਿਹੜਾ ਅੱਜ ਬਣਾਉਣਾ ਉਹੀ ਗੱਲ ਹੈ ਵੀ ਹੋਰ ਚੀਜ਼ਾਂ ਦੇ ਰੇਟ ਵਧਣੇ ਜ਼ਰੂਰੀ ਹੈ, ਹਰ ਚੀਜ਼ ਦੇ ਵਧਣੇ ਜ਼ਰੂਰੀ ਹੈ, ਪਰ ਨਾਲ ਨਾਲ ਦੁੱਧ ਦੇ ਵੀ ਵਧਣੇ ਜ਼ਰੂਰੀ ਹੈ। ਉਸ ਬ੍ਰੀਡ 'ਚ ਕਹੀ ਜਾਂਦੇ ਵੀ 20+ ਮੈਸਾਂ ਨੇ, 15+ ਮੈਸਾਂ ਨੇ, ਠੀਕ ਆ, 18+ ਮੈਸਾਂ ਨੇ, 18+ ਮੈਸਾਂ ਨੇ ਜਿਹੜੀਆਂ ਉਹ ਸਿਰਫ 2% ਨੇ, ਹਾਂ, ਤੇ ਜਿਹੜੀਆਂ ਬਾਕੀ ਨੇ 98% ਨੇ ਉਹ 7 ਲੀਟਰ ਵਾਲੀਆਂ ਨੇ, ਜਿਹੜੀ ਆ 7 ਲੀਟਰ ਆ, 7 ਲੀਟਰ ਜਿਹੜੀ ਮੈਂ 7 ਕਿਲੋ ਦੁੱਧ ਦਿੰਦੀ ਆ ਉਹਦਾ ਮੰਨ ਲਾ ਸਾਰਾ ਦੁੱਧ ਜੋੜ ਕੇ ਉਹ ਤਾਂ 40 ਰੁਪਏ ਲੀਟਰ ਹੀ ਚੱਲਦਾ, ਹਾਂ, 280 ਰੁਪਈਆਂ ਦਾ ਬਣਦਾ ਤੇ ਖਾਂਦੀ ਉਹ 350 ਆ, ਬਿਲਕੁਲ, ਹਾਂ, ਇੱਕ ਕਿਸਾਨ ਹੀ ਆ ਜਿਹੜਾ ਆਪਦੇ ਕੋਲੋਂ ਪੈਸੇ ਪਾ ਕੇ ਲੋਕਾਂ ਨੂੰ ਦੁੱਧ ਪਿਲਾਈ ਜਾਂਦਾ, ਹਾਂ, ਹੋਰ ਸਾਰੇ ਧੰਦੇ 'ਚ ਲੋਕ ਭੱਜ ਜਾਂਦੇ ਹੁੰਦੇ ਆ, ਇਹ ਧੱਕੇ ਧੁੱਕੇ ਨਾਲ ਜਾਨੀ ਕਿ ਰੁੜਿਆ ਫਿਰਦਾ ਹੈ, ਬਸ ਐਂ ਜੇ ਉਹਦਾ ਵੀ ਜਵਾਕ ਕਿਤੇ ਲੱਗੇ ਹੋਏ, ਤੂੜੀ ਇਹਨੇ ਨਹੀਂ ਜੋੜਨੀ, ਕੱਖ ਇਹਨੇ ਨਹੀਂ ਜੋੜਨੇ, ਜਿਹੜੀ ਘਰ ਦੀ ਲੇਬਰ ਲੱਗਦੀ ਆ ਉਹ ਇਹਨੇ ਨਹੀਂ ਜੋੜ, ਉਹ ਜੋੜਨੀ ਨਹੀਂ, ਸਾਰਾ ਟੱਬਰ ਤੁਰਿਆ ਫਿਰਦਾ ਹੈ, ਜੋ ਕਹਿ ਦਿੰਦਾ ਗਾ ਆਪਾਂ ਨੂੰ 100 ਰੁਪਇਆ ਬਚ ਗਿਆ, 100 ਰੁਪਇਆ ਬਚ ਗਿਆ, ਹਾਂ, ਮਤਲਬ ਉਹ ਤੇਰੀ ਮਿਹਨਤ ਹੀ ਆ, ਹੋਰ ਤੈਨੂੰ ਕੁਛ ਨਹੀਂ ਬਚਿਆ, ਬਿਲਕੁਲ ਜੀ, ਬਿਲਕੁਲ ਜੀ। ਇਹ ਸੀਗੇ ਜੀ ਡਾਕਟਰ ਜਗਜੀਤ, ਤਾਂ ਹੋਰ ਵੀਰੇ ਕੀ ਹਾਲ ਹੈ, ਕਹਿਮਾ ਜੀ, ਹੋਰ ਸੁਣਾਓ, ਸਭ ਠੀਕ ਹੈ? ਵਧੀਆ ਵਧੀਆ ਵੀਰੇ, ਹੋਰ ਸੁਣਾਓ, ਸਭ ਠੀਕ ਹੈ ਜੀ? ਤੇ ਡਾਕਟਰ ਆਉਣੇ ਅਸੀਂ ਉੱਥੇ ਆਉਣੇ ਬਸ 6 ਕੋਲ
ਬੱਸਾਂ ਟਰੈਕਟਰ ਗੱਡੀਆਂ ਹੋਰ ਡਾਕਟਰ ਕੀ ਵਾਲਾ ਕਹਿਮਾ ਬਈ ਹੋਰ ਬਈ ਬਹੁਤ ਵਧੀਆ ਬਾਈ ਹੋਰ ਠੀਕ ਹੈ ਜੀ ਹਾਂ ਠੀਕ ਹੈ ਅਤੇ ਪਹੁੰਚ ਗਏ ਠੀਕ ਹੈ ਜੀ ਅਤੇ ਇਹ ਸੀਗੀ ਜੀ ਬਾਈ ਜੀ ਤੁਹਾਨੂੰ ਮੈਂ ਦਿਖਾਇਆ ਸੀਗਾ ਹਕੀਕਤ ਦੇ ਨਾਲ ਜਾਣੂ ਕਰਵਾਇਆ ਸੀ ਵੀ ਜਿਹੜੀ ਹਕੀਕਤ ਹੈ ਇਹ ਹਕੀਕਤ ਹੈ ਸੱਚਮੁੱਚ ਹੀ ਤਾਂ ਵੀ ਜਿਹੜੇ ਪਾਸੇ ਆਪਾਂ ਨੂੰ ਬਹੁਤ ਜੂਝਣਾ ਪੈਂਦਾ ਆਪਾਂ ਨੂੰ ਚੀਜ਼ਾਂ ਤਿਆਰ ਜੇ ਆਪਾਂ ਚੀਜ਼ਾਂ ਦਿੰਦੇ ਹਾਂ ਨਾਲੇ ਆਪੇ ਹੀ ਕਹਿੰਦੇ ਹਾਂ ਵੀ ਚੰਗੀਆਂ ਚੀਜ਼ਾਂ ਖਾਓ ਚੰਗੀਆਂ ਚੀਜ਼ਾਂ ਤਿਆਰ ਕਰਨ ਨੂੰ ਬਹੁਤ ਜ਼ਿਆਦਾ ਮਤਲਬ ਖਰਚੇ ਆਉਂਦੇ ਆ ਪਰ ਕਿਉਂ ਨਹੀਂ ਸੋਚਦੇ ਕਿਉਂਕਿ ਵੱਡੇ ਲੋਕਾਂ ਨੂੰ ਇਹ ਚੀਜ਼ਾਂ ਨਾਲ ਨਹੀਂ ਫਰਕ ਪੈਂਦਾ ਵੱਡੇ ਲੋਕਾਂ ਲਈ ਇਹ ਚੀਜ਼ਾਂ ਕੋਈ ਮਾਇਨੇ ਨਹੀਂ ਰੱਖਦੀਆਂ ਇਹ ਮਾਇਨੇ ਰੱਖਦੀਆਂ ਚੀਜ਼ਾਂ ਆਪਣੇ ਲਈ ਠੀਕ ਹੈ ਜੀ ਆਪਣੇ ਲਈ ਵੀ ਤੁਸੀਂ ਦੇਖੋ ਵੀ ਕਿੰਨੀ ਵਾਟ ਮੈਂ ਤੁਹਾਨੂੰ ਸੁਬਾਹ ਵੀ ਦੱਸਿਆ ਸੀਗਾ ਵੀ ਦੇਖੋ ਕਿੰਨੀ ਵਾਟ ਅਸੀਂ ਚੱਲ ਕੇ ਆ ਕੇ ਆਪਣੀ ਗੱਡੀ ਇੱਥੇ ਖੜੀ ਆ ਆਹ ਖੜੀ ਹੈ ਜੀ ਤਾਂ ਬਾਕੀ ਆਹ ਗੱਡੀਆਂ ਲਾਈਆਂ ਇੱਥੇ ਤਾਂ ਬਾਕੀ ਅਸੀਂ ਉੱਥੋਂ ਮੰਨ ਲਓ ਵੀ ਪਰੇ ਤੋਂ ਜਾ ਕੇ ਵੀ ਅਸੀਂ ਗੱਡੀ ਤੋਰੀ ਆਏ ਸੀ ਪੰਜ ਸੱਤ ਮਿੰਟ ਵਾਟ ਤਾਂ ਜੇ ਮੈਂ ਜ਼ੂਮ ਵੀ ਕਰਾਂ ਵੀ ਇਹ ਕਿਲੋਮੀਟਰ ਤੱਕ ਜ਼ੂਮ ਕਹਿ ਜਾਂਦੇ ਵੀ ਇਹ ਫੋਨ ਮਾਰਦਾ ਤੁਸੀਂ ਅੱਗੇ ਦੇਖਿਆ ਸੀ ਅੱਧਾ ਕਿਲੋਮੀਟਰ ਤੱਕ ਦਾ ਕਲੀਅਰ ਹੀ ਦਿਖਾਉਂਦਾ ਤਾਂ ਆਹ ਦੇਖ ਲਓ ਹਜੇ ਇੱਥੋਂ ਜਾ ਕੇ ਮਤਲਬ ਇਦੋਂ ਤਾਂ ਮੰਗ ਰਹੀ ਹੈ ਵੀ ਇੱਥੋਂ ਤੱਕ ਤਾਂ ਐਂ ਫੋਨ ਹੈ ਜੇ ਆਪਾਂ ਐਂ ਹੌਲੀ ਹੌਲੀ ਕਰੀ ਚੱਲ ਗਏ ਤਾਂ ਜੇ ਜ਼ੂਮ ਦੇ ਵਿੱਚ ਤੁਸੀਂ ਗੱਡੀਆਂ ਦੀ ਲਾਈਨ ਵੀ ਗਿਣਨੀ ਹੋਵੇ ਤਾਂ ਘੱਟੋ ਘੱਟ ਨਾ ਉਰਲੇ ਪਾਸੇ ਹੁਣ ਤੱਕ ਇੱਥੇ ਸੁਣੀ ਜੇ ਕੁਦਰਤੀ ਉਹ ਪੀਲੀ ਵੈਨ ਦੀ ਸੀ ਜਾਂਦੀ ਆ ਹੁਣ ਚੱਲ ਆ ਜ਼ੂਮ ਕਰਕੇ ਤਾਂ ਆਪਾਂ ਨੂੰ ਐਂ ਵੀ ਦੇਖ ਜੂ ਵੀ ਕੀ ਲਿਖਿਆ ਹੋਇਆ ਇਹਦੇ ਉੱਤੇ ਮੇਰੇ ਹਿਸਾਬ ਨਾਲ ਬੱਸ ਆ ਜੀ ਉਹ ਸਕੂਲ ਬੱਸ ਤਾਂ ਹੈਗੀ ਹਾਂ ਵੀ ਇਹਦੇ ਜ਼ੂਮ ਹੋ ਗਈ ਅਤੇ ਜੇ ਆਪਾਂ ਤਾਂ ਇਹਨੂੰ ਕਰ ਗਏ ਤਾਂ ਆ ਗੱਡੀ ਘੱਟੋ ਘੱਟ 150 ਗੱਡੀ ਖੜੀ ਹੋਊ ਲੈਣ ਚੱਕ 'ਚ ਨਾ 150-200 ਗੱਡੀ ਖੜੀ ਹੋਊ 100 ਦੇ ਨੇ ਟਰਾਲੀ ਹੋਊ ਟੈਟੇ ਟਰਾਲੀਆਂ ਹੋਣਗੀਆਂ ਅਤੇ ਉਦੋਂ ਬਾਅਦ ਤਾਂ ਅਜੇ ਦੀਂਦਗਣੀ ਆਪਾਂ ਨੂੰ ਉਦੋਂ ਬਾਅਦ ਜਦ ਦੀਂਦਗਣੀ ਹਾਂ ਉਦੋਂ ਬਾਅਦ ਬਲਣਾ ਹੋਣਗੀਆਂ ਇਦੋਂ ਬਾਅਦ ਤਾਂ ਦੀਂਦਗਣੀ ਤਾਂ ਦੇਖੋ ਜੀ ਸਾਰੇ ਭਰਾ ਪਹੁੰਚੇ ਪਏ ਆ ਦੇਖੋ ਹੁਣ ਸਾਰਿਆਂ ਨੂੰ ਕਹਿੰਦੇ ਹੱਥ ਜੋੜ ਕੇ ਵੀ ਵੱਧ ਤੋਂ ਵੱਧ ਪਹੁੰਚੋ ਸਾਰਿਆਂ ਦਾ ਹੱਕ ਬਣਦਾ ਬਾਕੀ ਇੱਕ ਟਰੈਕਟਰ ਮਾਰ ਕੇ ਜਮਾ ਕਰ ਦੋ ਟਰਾਲੀਆਂ ਵੀ ਆ ਦੋ ਟਰਾਲੀਆਂ ਬਿਲਕੁਲ ਆਪਣੇ ਪਿੰਡੋਂ ਟਰੈਕਟਰ ਥੋੜ੍ਹੇ ਟਰਾਲੀਆਂ ਵਾਲੀਆਂ ਟਰਾਲੀਆਂ ਵਾਲੀਆਂ ਹਾਂ ਸਾਰੇ ਮਤਲਬ ਆਪਣੇ ਵਾਲਿਆਂ ਦਾ ਟਰਾਲੀਆਂ ਬਾਹਲੀ ਦੂਰ ਲੱਗਾ ਹੋਣੀਆਂ ਇਹਦੇ ਵਿੱਚ ਲੋਕਾਂ ਨੂੰ ਪਤਾ ਨਹੀਂ ਨਾ ਉਹ ਟਰਾਲੀਆਂ ਤਾਂ ਯਾਰ ਰਾਤ ਨੂੰ ਚਾਹੀਦੀਆਂ ਸਾਰੇ ਬੰਦਿਆਂ ਨੂੰ ਕਿਉਂਕਿ ਇੱਕ ਘਰ ਲਿਆਂਦਾ ਟਰਾਲੀ ਉਹਦੇ 'ਚ ਕੱਪੜੇ ਲੀੜੇ ਸਾਰੇ ਕੁਛ ਉੱਥੇ ਪਿੰਡ ਦਾ ਉਹਦਾ ਸਿਸਟਮ ਬਣਿਆ ਹੁੰਦਾ ਰੋਟੀ ਪਾਣੀ ਦਾ ਬਣਾਉਣਾ ਹੁੰਦਾ ਉਦੋਂ ਆਪਣੇ ਟਰਾਲੀ ਦੀ ਜ਼ਰੂਰਤ ਹੁੰਦੀ ਆ ਦਿਨੇ ਤਾਂ ਹਾਂ ਵਧੀਆ ਵੀਰੇ ਹਵਾ ਚੱਲਦੀ ਆ ਕੋਈ ਮੀਂਹ ਦਾ ਡਰ ਨਹੀਂ ਇੱਧਰ ਪਾਰਕ ਆ ਕਿਸੇ ਪਾਸੇ ਗੰਦ ਨਹੀਂ ਹੈਗਾ ਕੋਈ ਥੋੜਾ ਮੱਛਰ ਹੋਊਗਾ ਜਾਂ ਬਿਲਕੁਲ ਬਿਲਕੁਲ ਸਾਫ਼ ਥਾਂ ਗਾ ਸਾਰਾ ਕੁਛ ਹੀ ਆ ਤਾਂ ਇਹ ਵੱਧ ਤੋਂ ਵੱਧ ਪਹੁੰਚਾ ਦਿਓ ਵੀਰੇ ਇਹ ਵੱਧ ਤੋਂ ਵੱਧ ਉਹਨਾਂ ਕੋਲੇ ਵੀ ਪਹੁੰਚੇ ਸਰਕਾਰਾਂ ਦੇ ਆ ਨੁਮਾਇੰਦਿਆਂ ਕੋਲੇ ਵੀ ਪਤਾ ਲੱਗੇ ਵੀ ਬਾਈ ਕੀ ਚੀਜ਼ ਹੈ ਕੀ ਨਹੀਂ ਆ ਹਾਂ ਵਿੱਚ ਹੌਲੀ ਹੌਲੀ ਕੱਲ੍ਹ ਨੂੰ ਇੱਕ ਦੋ ਦਿਨਾਂ 'ਚ ਇਕੱਠ ਹੋ ਜਾਂਦਾ ਦਿੱਲੀ ਵੀ ਕਈ ਦਿਨਾਂ ਤੋਂ ਜਾ ਕੇ ਇਕੱਠ ਹੋਣ ਲੱਗੇ ਸੀ ਨਾ ਇਹ ਚੱਕਰ ਇੱਥੇ ਤਾਂ ਪਹਿਲਾਂ ਹੀ ਬੜਾ ਜ਼ਿਆਦਾ ਇਕੱਠ ਹੋ ਗਿਆ ਤਾਂ ਦੇਖੀਏ ਆਪਣਾ ਜਿਵੇਂ ਦੇਖੋ ਸਾਰਾ ਕੁਛ ਹੈ ਵਧੀਆ ਗੱਦੇ ਗੁੱਦੇ ਲਿਆ ਕੇ ਕੰਮ ਓਕੇ ਰਿਪੋਰਟ ਕਰੀ ਬੈਠਿਆ ਭਰਾ ਯਾਰ ਸਾਰੇ ਕਹਿਣ ਦਾ ਭਾਵ ਅਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਇਹ ਵੀਡੀਓ ਦੇਖੋ ਤੁਹਾਡਾ ਆਪਦਾ ਪੇਜ ਆ ਕਿਉਂਕਿ ਹਰ ਵਕਤ ਦੇਖੋ ਨੌਲੇਜ ਦੀਆਂ ਵੀਡੀਓ ਵੀ ਇਹ 'ਤੇ ਆਉਂਦੀਆਂ ਕੋਈ ਮੱਝ ਚੰਗੀ ਆ ਗਈ ਉਹ ਵੀ ਤੁਹਾਡੇ ਵਾਸਤੇ ਇਹਦੀਆਂ ਆਉਣੀਆਂ ਅੱਜ ਆਪਣੇ ਦੁੱਧ ਦਾ ਰੌਲਾ ਤਾਂ ਅੱਜ ਵੀ ਵੀਡੀਓ ਇਹ 'ਤੇ ਆਉਣੀ ਆ ਅਤੇ ਇਹ 'ਤੇ ਵੀਡੀਓ ਤਾਂ ਉਹ ਕੰਮ ਨਹੀਂ ਤਾਂ ਇਹਨੂੰ ਗਰਦ ਕੱਢ ਦਿਓ ਸੱਚੀ ਮੱਚੀ ਠੀਕ ਆ ਹੱਕ ਆ ਸਾਰੇ ਬੰਦੇ ਗਰਦ ਕੱਢ ਦਿਓ ਸ਼ੇਅਰ ਕਰਨ ਵਾਲੀ ਤੁਕਸੀ ਕੱਢ ਦਿਓ ਠੀਕ ਆ ਪਤਾ ਲੱਗੇ ਵੱਧ ਤੋਂ ਵੱਧ ਜਿੰਨੀ ਵੀਡੀਓ ਫੈਲੂਗੀ ਉਹਨਾਂ ਕੁ ਜ਼ਿਆਦਾ ਆਪਾਂ ਇਕੱਠ ਕਰਨਾ ਸਾਰੇ ਭਰਾਵਾਂ ਨੇ ਸਾਰੇ ਵੀਰ ਪਹੁੰਚੇ ਤੋਂ ਆ ਕੇ ਵੀ ਦੇਖਿਓ ਤੁਸੀਂ ਆਪ ਹੀ ਵੀ ਕਿੰਨਾ ਇਕੱਠ ਹੋਇਆ ਹੁਣ ਹੱਕਾਂ ਵਾਸਤੇ ਆਪਣੇ ਲੋਕ ਇਕੱਠੇ ਹੋਣ ਲੱਗੇ ਪੰਜਾਬੀ ਜੇ ਪੰਜਾਬੀ ਇਕੱਠੇ ਹੋ ਗਏ ਤਾਂ ਬੱਲੇ ਬੱਲੇ ਹੋ ਜਾਣੀ ਹੈ ਜੀ ਆਪਣੀ ਤਾਂ ਇੱਧਰ ਵੀ ਆਦੇ ਕੱਟੀਆਂ ਦੂਜੀ ਸਾਈਡ 'ਤੇ ਵੀ ਨਾਲੇ ਇੱਥੇ ਕਰਦੀਆਂ ਜੇ ਇੱਧਰ ਕੱਢੋ ਉਹ ਕੜੀਆਂ ਬੇਰਕ ਵਾਲੀਆਂ ਦੁੱਧ ਜੀ ਵਾਲੀਆਂ ਕਰਤੇ ਆ ਸੀਲ ਠੀਕ ਆ ਜੀ ਬਾਈ ਸਤਿ ਸ਼੍ਰੀ ਅਕਾਲ ਧੰਨਵਾਦ ਮਾਰ ਕੇ ਵੇਖੋ ਵੀ ਦੁੱਧ ਦੀ ਪੈਦਾਵਾਰ ਕਿੰਨੀ ਆ ਲਾਗਤ ਕਿੰਨੀ ਆ ਤੇ ਦੁੱਧ ਡੁਪਲੀਕੇਟ ਕਿੰਨਾ ਉਹ ਪੈਦਾਵਾਰ ਤਾਂ ਮੈਂ ਦੱਸਾਂ ਪੈਦਾਵਾਰ ਦੀ ਇੱਕ ਗੱਲ ਹੀ ਹੈ ਜਿਹੜਾ 100 ਲੀਟਰ ਦੇ ਵਿੱਚੋਂ ਇੱਕ ਦਿਨ ਦੇ ਵਿੱਚ 100 ਲੀਟਰ ਚਾਹੀਦਾ ਆਪਣੇ ਪਰਿਵਾਰ ਨੂੰ ਸਾਰਿਆਂ ਨੂੰ ਮਤਲਬ ਇੰਡੀਆ ਦੇ ਲੈਵਲ 'ਤੇ ਉਦਾਹਰਨ ਦੱਸਦਾ 100 ਲੀਟਰ ਚਾਹੀਦਾ ਦੁੱਧ ਆਪਣੇ ਘਰੇ 35 ਲੀਟਰ ਬਣਦਾ ਅਤੇ ਜਿਹੜਾ 35 ਲੀਟਰ ਤੋਂ 65 ਲੀਟਰ ਦੁੱਧ ਆ ਉਹ ਨਕਲੀ ਦੁੱਧ ਹੈ ਆਪਣੇ ਜਿਹੜੀ ਨਕਲੀ ਦੁੱਧ ਪੂਰਤੀ ਕਰਦਾ ਅਤੇ ਇੰਨਾ ਕੁ ਕੰਮ ਘਾਤਕ ਹੈ ਇਹ ਅਤੇ ਤਾਂ ਵੀਰੇ ਸਾਰੇ ਇੱਕ ਜੁੜ ਕੇ ਚੱਲੋ ਅਤੇ ਬਾਕੀ ਕਰ ਦਿਓ ਵੱਧ ਤੋਂ ਵੱਧ ਸ਼ੇਅਰ ਵੀਡੀਓ ਲੰਮੀ ਹੋ ਜਾਂਦੀ ਹੈ ਗੱਲਾਂ ਮੁੱਕ ਜਾਂਦੀਆਂ